ए प्रोग्राम प्राइम एशिया टीवी दी प्रॉपर्टी है। इस दे कंटेंट नू ऑडियो या फिर वीडियो रूप विच चोरी करके यूट्यूब फेसबुक या होर किसे माध्यम राही वर्तना कॉपीराइट कानून दी उलंघना है। अजिहा करन ते कानूनी कार्रवाई की जाएगी। प्राइम एशिया टीवी देखने वाले सारे दर्शकों का स्वागत है। दोस्तों मैं हाँ स्वर्ण सिंह टैणा ते हर रोज़ की तरह ही प्रोग्राम खबर की खबर लैके हाजिर हाँ। गुरदासपुर की जिमनी चोण सिर के उत्ते आण खलोती है। 11 अक्तूबर को वोटां पैणगियां, 15 अक्तूबर को नतीजे आउणगे। कैप्टन अमरिंदर सिंह इस वक्त इंग्लैंड के दौरे के उत्ते ने। जदों वो पंजाब दे विच वापस आउणगे उस वक्त कांग्रेस के वलों उम्मीदवार ऐलान बाबत फैसला किया जाएगा। पर पिछले कई दिनों तो इस गल के बाबत सरगर्मियां अंदर खाते काफ़ी तेज़ हुई ने। तीन वड्डियां पार्टियां ने इस वक्त अकाली दल ते भाजपा नूं आपां एक ही पार्टी मानते हैं। कांग्रेस पार्टी है एक जो पंजाब की सत्ताधारी धिर है, तो एक आम आदमी पार्टी है जिहड़ी पंजाब दे विच विरोधी धिर का कामकाज देख रही है। पर हुण गुरदासपुर दे विच किहड़ी पार्टी का किहड़ा उम्मीदवार होएगा, इहदे वल सब दीआं नज़रां टिकीआं होईआं ने। जे असीं गुरदासपुर दे विच बाजवा परिवार दे यानी कि प्रताप सिंह बाजवा दे परिवार दे प्रभाव की गल करिए, तां माझा खेत्र दे विच बाजवा परिवार का चोखा प्रभाव हैगा। पर यह भी जानकारी मिली है कि शायद उस परिवार को टिकट इस करके ना दी जाए क्योंकि प्रताप सिंह होरी चाहते हैं कि मेरी घरवाली चरणजीत कौर को टिकट मिल जाए। पर हो सकता इस करके टिकट ना मिले क्योंकि कैप्टन अमरिंदर सिंह यह गल नहीं चाहणगे कि प्रताप सिंह बाजवा आप राज्यसभा दे विच ने ते उन्हां दी घरवाली लोक सभा की चोण लड़े। सो यह भी अंदाजा लग रहा कि शायद सुनील जाखड़ होरी उम्मीदवार हो जाए। कई किस्म के होर भी अंदाजे ने। आम आदमी पार्टी के वल सब की नज़र टिकी रहेगी क्योंकि मेरा निजी ख्याल दोस्तों यह है कि जिहड़ी ये जिमनी चोण होण जा रही है विनोद खन्ना की मौत तो बाद यह पंजाब दे विच तिन्ना पार्टियां दे लई एक तरीके का इम्तिहान है। कारण यह है कि 5-6 महीने दे विच कांग्रेस पार्टी ने लोगों के हरमन प्यारता बरकरार रखी है या फिर नहीं सत्ता दे विच आउण तो बाद। इहदे बाबत भी हुण पता लगेगा। आम आदमी पार्टी जिन्हें कि विधानसभा दीआं चोणां दे मौके बेहद प्रभाव अपना बनाया सी ते बाद दे विच मनचाहीआं सीटां नहीं मिलीआं, वो हुण कित्थे जे खड़ी है इहदा भी पता लगेगा। तो केंद्र दे विच जिहड़ी कि मोदी सरकार हर रोज़ महंगाई दे करके बदनामी अपने गल पवा रही है। हर रोज़ कोई ना कोई इहो जिहा फैसला उहदे वल्लों लिया जांदा, कदे GST दा, कदे नोटबंदी दा, कदे कोई ते कदे कोई। उहदे करके लोकां दे मनां दे विच भाजपा दे प्रति ते इहनां दीआं सहयोगी पार्टियां दे प्रति किन्ना क सतिकार है, किन्ना क उह सोचदे आ कि इह पार्टी साडे बारे सोच रही है, इहदे बाबत पता लगेगा। कहिण दा भाव इह है कि बड़ा कुझ इस जिमनी चोण तो बाद क्लीयर हो जाएगा, साफ हो जाएगा। वैसे आम तौर के उत्ते धारणा यह बनी हुई है कि जिहड़े भी सूबे दे विच जिहड़ी भी जिमनी चोण होनी होवे वह आम तौर के उत्ते सत्ताधारी धिर के खाते दे विच ही जाती है। पर भाजपा की इच्छा यह जरूर है कि विनोद खन्ना क्योंकि साडा सी इस करके ये सीट है जिहड़ी साडी झोली दे विच ही रहे। बाकी वक्त दसेगा। चोण जाबता लागू हो चुकिया ते चोण प्रचार दीआं तैयारियां दे लई झंडे बनाउण दा सिलसिला, पोस्टर बनाउण दा सिलसिला वह आरंभ दिता जाना कुछ दिनां दे विच। बड़ा कुछ अंदर खाते हुण होना शुरू हो चुकिया। तो जिहड़ी इह सीट है गुरदासपुर दी, इहदा जेकर असीं थोड़ा जिहा पछां वल झात मार के देखिए तां इत्थे आले दुआले दे खेत्रां दे विच जे असीं विधानसभा दे खेत्रां दी गल करिए तां कांग्रेस दा प्रभाव चंगा। पर फिर भी कांग्रेस दा प्रभाव चंगा होण दे बावजूद इह कांग्रेस दी ही झोली दे विच सीट पवे इस गल दी कोई गरंटी नहीं क्योंकि कांग्रेस पाटो धाड़ दी शिकार बहुत होई पई है। जेकर कैप्टन अमरिंदर सिंह अपने किसी चहेते नूं इत्थे सीट दिंदे आ, टिकट दे दिंदे आ, तां उस तो बाद बाजवा परिवार दे वल्लों उहदे हक दे विच ही तुरिया जाएगा, इस गल की कोई पक्की गरंटी नहीं। सो जिहड़ा इह मुकाबला होना इहदे वल सब दीआं नज़रां टिकीआं रहिणगीआं। ते वड्डी गल इह आ कि पंजाब दे विच मुलाजमां नूं तनखाहां नहीं मिल रहीआं, पंजाब दी सरकार दे पल्ले दवानी नहीं इस वेले, मुलाजम वर्ग आ जिहड़ा उह तिल मिला रिहा इस करके कि असीं खट्टिआ की आ नवीं सरकार लिआ के। इस करके मुलाजम वर्ग दे इक हिस्से ने भी अपना योगदान गुरदासपुर दे विच जा के विरोध दे रूप दे विच पाउणा है। सो बाकी की आने वाले समय के पता लगेगा की बनता तो की नहीं। तो जो कुछ खबर के जरिए साढ़े सामने आया वह वेरवा इस तरीके के
ਪੰਜਾਬ ਦੇ ਗੁਰਦਾਸਪੁਰ ਸੰਸਦੀ ਹਲਕੇ ਦੀ ਜ਼ਿਮਨੀ ਚੋਣ ਲਈ ਵੋਟਾਂ 11 ਅਕਤੂਬਰ ਨੂੰ ਪੈਣਗੀਆਂ। ਫਿਲਮ ਅਦਾਕਾਰ ਵਿਨੋਦ ਖੰਨਾ ਦੀ ਮੌਤ ਕਰਕੇ ਇਹ ਹਲਕੇ ਦੀ ਚੋਣ ਕਰਵਾਈ ਜਾ ਰਹੀ ਹੈ। ਚੋਣ ਕਮਿਸ਼ਨ ਨੇ ਇਸ ਹਲਕੇ ਦੇ ਲਈ ਵੋਟਾਂ ਦੀ ਤਰੀਕ ਦਾ ਐਲਾਨ ਕਰ ਦਿੱਤਾ। ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਭਾਵੇਂ ਉਮੀਦਵਾਰਾਂ ਦੇ ਨਾਂ ਹਾਲੇ ਤੈਅ ਨਹੀਂ ਕੀਤੇ, ਪਰ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ ਅਮਲ 15 ਸਤੰਬਰ ਤੋਂ ਸ਼ੁਰੂ ਹੋ ਜਾਵੇਗਾ। 22 ਸਤੰਬਰ ਤੱਕ ਕਾਗਜ਼ ਦਾਖਲ ਕੀਤੇ ਜਾ ਸਕਣਗੇ ਅਤੇ ਨਤੀਜਾ 15 ਅਕਤੂਬਰ ਨੂੰ ਐਲਾਨਿਆ ਜਾਵੇਗਾ। ਚੋਣ ਦਾ ਐਲਾਨ ਹੁੰਦਿਆਂ ਹੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਗਿਆ। ਇਸ ਸੰਸਦੀ ਹਲਕੇ ਤੋਂ ਕਾਂਗਰਸ, ਭਾਜਪਾ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਰਮਿਆਨ ਤਿਕੋਣੀ ਟੱਕਰ ਹੋਣ ਦੇ ਆਸਾਰ ਨੇ। ਭਾਜਪਾ ਵੱਲੋਂ ਮਰਹੂਮ ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ, ਸੀਨੀਅਰ ਆਗੂ ਅਵਿਨਾਸ਼ ਖੰਨਾ, ਸਾਬਕਾ ਵਿਧਾਇਕ ਅਸ਼ਵਨੀ ਸ਼ਰਮਾ ਅਤੇ ਸਵਰਨ ਸਲਾਰੀਆ ਦਾਅਵੇਦਾਰਾਂ ਦੇ ਵਿੱਚ ਸ਼ਾਮਲ ਨੇ। ਕਾਂਗਰਸ ਦੇ ਸਥਾਨਕ ਆਗੂਆਂ ਅਤੇ ਵਿਧਾਇਕਾਂ ਵੱਲੋਂ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੂੰ ਟਿਕਟ ਦੇਣ ਦੇ ਉੱਤੇ ਜ਼ੋਰ ਪਾਇਆ ਜਾ ਰਿਹਾ, ਜਦੋਂ ਕਿ ਸਾਬਕਾ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਦੀ ਪਤਨੀ ਚਰਨਜੀਤ ਕੌਰ ਬਾਜਵਾ ਸਮੇਤ ਅੱਧੀ ਦਰਜਨ ਤੋਂ ਵੱਧ ਸਥਾਨਕ ਆਗੂ ਟਿਕਟ ਹਾਸਲ ਕਰਨ ਦੇ ਲਈ ਜ਼ੋਰ ਅਜ਼ਮਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਬਾਬਤ ਹਾਲੇ ਤੱਕ ਕੋਈ ਪਤਾ ਨਹੀਂ ਖੋਲ੍ਹਿਆ ਗਿਆ। ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਆਗੂਆਂ ਨੇ ਵੀ ਸਰਗਰਮੀਆਂ ਵਿੱਢੀਆਂ ਹੋਈਆਂ ਨੇ। ਭਾਜਪਾ ਵੱਲੋਂ ਸੰਸਦੀ ਸੀਟ ਦੇ ਉੱਤੇ ਕਬਜ਼ਾ ਕਾਇਮ ਰੱਖਣ ਲਈ ਜੱਦੋ ਜਹਿਦ ਕੀਤੀ ਜਾ ਰਹੀ ਹੈ। ਭਾਜਪਾ ਦੇ ਸੂਬਾ ਪ੍ਰਧਾਨ ਵਿਜੇ ਕੁਮਾਰ ਸਾਂਪਲਾ ਸਮੇਤ ਹੋਰਨਾਂ ਆਗੂਆਂ ਨੇ ਗੁਰਦਾਸਪੁਰ ਸੰਸਦੀ ਹਲਕੇ ਵਿੱਚ ਪੈਂਦੇ ਵਿਧਾਨ ਸਭਾ ਹਲਕਿਆਂ ਵਿੱਚ ਸਰਗਰਮੀਆਂ ਸ਼ੁਰੂ ਕੀਤੀਆਂ ਹੋਈਆਂ ਨੇ ਅਤੇ ਸੀਨੀਅਰ ਭਾਜਪਾ ਆਗੂਆਂ ਦੀਆਂ ਵਿਧਾਨ ਸਭਾ ਹਲਕਾਵਾਰ ਡਿਊਟੀਆਂ ਵੀ ਲਗਾਈਆਂ ਗਈਆਂ ਨੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ, ਪਹਿਲੀ ਗੱਲ ਤਾਂ ਅਸੀਂ ਇਹ ਕਹਾਂਗੇ ਕਿ ਵਿਨੋਦ ਖੰਨੇ ਦੇ ਜਾਣ ਤੋਂ ਬਾਅਦ ਜਿਹੜੀ ਇਹ ਸੀਟ ਖਾਲੀ ਹੋਈ ਹੈ, ਇਹਦੇ ਬਾਬਤ ਲੋਕਾਂ ਦੇ ਕਈ ਕਿਸਮ ਦੇ ਵਿਚਾਰ ਨੇ। ਵਿਨੋਦ ਖੰਨੇ ਦੇ ਵੱਲੋਂ ਵੀ ਇਸ ਸੀਟ ਦੇ ਉੱਤੇ ਆਪਣੇ ਹਲਕੇ ਦੇ ਵਿੱਚ ਬਹੁਤੀ ਵਾਰ ਪੈਰ ਨਹੀਂ ਸੀ ਧਰਿਆ ਗਿਆ। ਸ਼ਾਇਦ ਤੁਹਾਨੂੰ ਚੇਤੇ ਹੋਵੇ ਕਿ ਵਿਨੋਦ ਖੰਨੇ ਦੇ ਬਾਬਤ ਕੰਧਾਂ ਦੇ ਉੱਤੇ ਪੋਸਟਰ ਵੀ ਵਿਰੋਧੀ ਪਾਰਟੀਆਂ ਦੇ ਵੱਲੋਂ ਲਾਏ ਗਏ ਸੀ ਅਤੇ ਇਹ ਗੱਲ ਲਿਖੀ ਗਈ ਸੀ ਉਹਨਾਂ ਪੋਸਟਰਾਂ ਦੇ ਉੱਤੇ ਕਿ ਗੁਰਦਾਸਪੁਰ ਅਤੇ ਪਠਾਨਕੋਟ ਖੇਤਰ ਦੇ ਵਿੱਚ ਅੱਤਵਾਦੀ ਵੱਧ ਵਾਰ ਆ ਚੁੱਕੇ ਨੇ, ਪਰ ਇੱਥੋਂ ਦੇ ਲੋਕਾਂ ਦੇ ਨੁਮਾਇੰਦੇ ਜਿਹੜੇ ਕਿ MP ਨੇ ਵਿਨੋਦ ਖੰਨਾ, ਉਹ ਘੱਟ ਵਾਰ ਆਏ ਨੇ। ਪਰ ਬਾਅਦ ਦੇ ਵਿੱਚ ਇਹ ਆਈ ਸੀ ਟਿੱਪਣੀ ਸਾਹਮਣੇ, ਇਹ ਆਇਆ ਸੀ ਬਿਆਨ ਸਾਹਮਣੇ ਕਿ ਵਿਨੋਦ ਖੰਨਾ ਦੀ ਸਿਹਤ ਠੀਕ ਨਹੀਂ, ਇਸ ਕਰਕੇ ਉਹ ਆਪਣੇ ਹਲਕੇ ਦੇ ਵਿੱਚ ਆ ਨਹੀਂ ਸਕੇ, ਜਾ ਨਹੀਂ ਸਕੇ ਅਤੇ ਉਸ ਤੋਂ ਬਾਅਦ ਉਹ ਇੱਕ ਦੋ ਵਾਰ ਆਏ ਵੀ ਅਤੇ ਬਾਅਦ ਦੇ ਵਿੱਚ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਜਦੋਂ ਉਹ ਚਲੇ ਗਏ ਤਾਂ ਉਸ ਤੋਂ ਬਾਅਦ ਇਸ ਸੀਟ ਦਾ ਖਾਲੀ ਹੋਣਾ ਤੈਅ ਸੀ, ਕੁਦਰਤੀ ਇਹ ਗੱਲ। ਕਵਿਤਾ ਖੰਨਾ ਦੀ ਕੋਸ਼ਿਸ਼ ਇਹ ਹੈ ਜਿਹੜੀ ਕਿ ਵਿਨੋਦ ਖੰਨੇ ਦੀ ਘਰਵਾਲੀ ਆ ਕਿ ਇਹ ਸੀਟ ਮੈਨੂੰ ਮਿਲ ਜਾਵੇ, ਮੈਂ ਇੱਥੋਂ ਉਮੀਦਵਾਰ ਹੋਵਾਂ। ਕਾਰਨ ਉਹ ਇਹ ਸੋਚਦੀ ਹੈ ਕਿ ਵਿਨੋਦ ਖੰਨੇ ਦੇ ਜਾਣ ਤੋਂ ਬਾਅਦ ਲੋਕ ਜਿਹੜੇ ਭਾਵੁਕ ਨੇ, ਹਮਦਰਦੀ ਦੀ ਵੋਟ ਮੈਨੂੰ ਹਾਸਲ ਹੋ ਜਾਵੇ। ਅਤੇ ਭਾਜਪਾ ਵੀ ਇਹ ਚਾਹੁੰਦੀ ਹੈ ਕਿ ਜੇਕਰ ਹਮਦਰਦੀ ਦੀ ਵੋਟ ਪੈਣ ਵਾਲਾ ਕੰਮ ਚੱਲ ਗਿਆ, ਜੇਕਰ ਇਹ ਸਾਡਾ ਤੀਰ ਚੱਲ ਗਿਆ ਤਾਂ ਫਿਰ ਪੌਂਬਾਰਾਂ ਹੋ ਜਾਣਗੀਆਂ ਇਸ ਸੀਟ ਦੇ ਉੱਤੇ। ਪਰ ਬਹੁਤ ਸਾਰੇ ਇਹੋ ਜਿਹੇ ਹੋਰ ਵੀ ਨਾਂ ਨੇ, ਸਵਰਨ ਸਲਾਰੀਏ ਵਰਗੇ ਅਤੇ ਕੁਝ ਇੱਕ ਹੋਰ ਵੀ ਨਾਂ ਨੇ ਜਿਹੜੇ ਚਾਹੁੰਦੇ ਨੇ ਕਿ ਇਹ ਸੀਟ ਸਾਡੀ ਝੋਲੀ ਦੇ ਵਿੱਚ ਪਵੇ। ਕਾਂਗਰਸ ਦੇ ਵੱਲੋਂ ਇਸ ਸੀਟ ਨੂੰ ਹਥਿਆਉਣ ਦੇ ਲਈ ਬੜਾ ਕੁਝ ਕੀਤਾ ਜਾਏਗਾ। ਜਦੋਂ ਸੂਬੇ ਦੇ ਵਿੱਚ ਸਰਕਾਰ ਹੋਵੇ ਕਾਂਗਰਸ ਦੀ ਅਤੇ ਫਿਰ ਇਹ ਸੀਟ ਖੋ ਕੇ ਪਹਿਲਾਂ ਵਾਲੀ ਪਾਰਟੀ ਹੀ ਲੈ ਜਾਵੇ ਤਾਂ ਇਹ ਕਾਂਗਰਸ ਦੇ ਹੱਕ ਦੇ ਵਿੱਚ ਗੱਲ ਨਹੀਂ ਜਾਵੇਗੀ। ਇਹਦੇ ਨਾਲ ਇਸ ਗੱਲ ਦਾ ਸੰਕੇਤ ਜਾਵੇਗਾ ਕਿ ਕਾਂਗਰਸ ਦਾ ਪਾਣੀ ਲੱਥਣਾ ਸ਼ੁਰੂ ਹੋ ਚੁੱਕਿਆ। ਕਾਂਗਰਸ ਨੇ ਸਬਜ਼ ਬਾਗ ਦਿਖਾਏ, ਉਸ ਤੋਂ ਬਾਅਦ ਉਹਨਾਂ ਨੂੰ ਸੱਤਾ ਦੇ ਵਿੱਚ ਆਉਣ ਦਾ ਮੌਕਾ ਮਿਲ ਗਿਆ, ਪਰ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੇ ਵਿੱਚ ਆਈ ਹੈ। ਇਸੇ ਕਰਕੇ ਇਹ ਸੀਟ ਇਹਨਾਂ ਦੇ ਹੱਥ ਦੇ ਵਿੱਚੋਂ ਨਿਕਲ ਗਈ ਹੈ। ਇਹ ਪ੍ਰਭਾਵ ਜਾਵੇਗਾ ਜੇਕਰ ਕਾਂਗਰਸ ਦੇ ਪੱਲੇ ਜਿੱਤ ਨਾ ਪਈ, ਉਹਨਾਂ ਦੀ ਝੋਲੀ ਨਾ ਭਰੀ ਵੋਟਾਂ ਦੇ ਨਾਲ। ਅਤੇ ਜੇ ਗੱਲ ਅਸੀਂ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਤਾਂ ਰਹੇਗੀ ਕਿ ਅਸੀਂ ਇੱਥੇ ਚੰਗਾ ਪ੍ਰਦਰਸ਼ਨ ਕਰੀਏ, ਪਰ ਮੈਨੂੰ ਇਸ ਗੱਲ ਦੀ ਆਸ ਬਹੁਤ ਘੱਟ ਹੈ ਕਿਉਂਕਿ ਮਾਝਾ ਖੇਤਰ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਮੌਕੇ ਵੀ ਕੋਈ ਬਹੁਤਾ ਵਧੀਆ ਪ੍ਰਭਾਵ ਨਹੀਂ ਰਿਹਾ ਆਮ ਆਦਮੀ ਪਾਰਟੀ ਦਾ। ਆਪਾਂ ਜਾਣਦੇ ਹਾਂ ਕਿ ਬਹੁਤ ਸਾਰੀਆਂ ਸੀਟਾਂ ਇਹੋ ਜਿਹੀਆਂ ਨੇ ਜਿਹੜੀਆਂ ਕਾਂਗਰਸ ਦੀ ਝੋਲੀ ਦੇ ਵਿੱਚ ਗਈਆਂ, ਇੱਕੜ ਦੁੱਕੜ ਸੀਟਾਂ ਦੇ ਉੱਤੇ ਚੰਗਾ ਪ੍ਰਭਾਵ ਆਮ ਆਦਮੀ ਪਾਰਟੀ ਦਾ ਗਿਆ। ਪਰ ਕੋਸ਼ਿਸ਼ ਉਹ ਪੂਰੀ ਕਰਨਗੇ ਕਿ ਅਸੀਂ ਵੋਟਾਂ ਦੇ ਵਿੱਚ ਸੰਨ ਲਾਉਣ ਦੀ ਕੋਸ਼ਿਸ਼ ਕਰੀਏ। ਰਹੀ ਗੱਲ ਤ੍ਰਿਣਮੂਲ ਕਾਂਗਰਸ ਦੀ, ਇੱਥੇ ਉਹਦਾ ਹੋਣਾ ਨਾ ਹੋਣਾ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ। ਹਾਲਾਂਕਿ ਜਗਮੀਤ ਬਰਾੜ ਨੇ ਪਿਛਲੇ ਦਿਨ ਕਿਹਾ ਸੀ ਕਿ ਅਸੀਂ 5 ਮੁੱਦਿਆਂ ਦੇ ਉੱਤੇ ਸਰਵੇ ਕਰਵਾਵਾਂਗੇ, ਉਹਦੇ ਆਧਾਰ ਦੇ ਉੱਤੇ ਪਾਰਟੀ ਦੀ ਮੁਖੀ ਮਮਤਾ ਬੈਨਰਜੀ ਦੇ ਨਾਲ ਗੱਲਬਾਤ ਕਰਾਂਗੇ, ਫਿਰ ਆਪਣਾ ਉਮੀਦਵਾਰ ਮੈਦਾਨ 'ਚ ਉਤਾਰਾਂਗੇ। ਜਿਵੇਂ ਮੈਂ ਪਹਿਲਾਂ ਗੱਲ ਕਹੀ ਆ, ਉਹ ਉਮੀਦਵਾਰ ਉਤਾਰਨ ਜਾਂ ਨਾ ਉਤਾਰਨ ਇਹਦੇ ਨਾਲ ਕੋਈ ਬਹੁਤਾ ਵੱਡਾ ਫਰਕ ਨਹੀਂ ਜੇ ਪੈਣ ਲੱਗਾ, ਪਰ ਇਸ ਵਕਤ ਪੰਜਾਬ ਦੇ ਸਮੁੱਚੇ ਲੋਕਾਂ ਦਾ ਧਿਆਨ ਗੁਰਦਾਸਪੁਰ ਦੀ ਜ਼ਿਮਨੀ ਚੋਣ ਵੱਲ ਜ਼ਰੂਰ ਚਲਾ ਗਿਆ। ਖਬਰਾਂ ਦੇ ਉੱਤੇ ਵਿਚਾਰ ਚਰਚਾ ਦੋਸਤੋ ਅਸੀਂ ਇਸ ਤਰੀਕੇ ਨਾਲ ਜਾਰੀ ਰੱਖਾਂਗੇ, ਪਰ ਪਹਿਲਾਂ ਲੈਣੇ ਇੱਕ ਛੋਟੀ ਜਿਹੀ ਬ੍ਰੇਕ।
If you like this video, please subscribe the channel, like and share this video. ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ। ਕੁਝ ਹੋਰ ਖਬਰਾਂ ਦੇ ਉੱਤੇ ਟਿੱਪਣੀਆਂ ਕਰਦੇ ਹਾਂ। ਪੰਜਾਬ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਡੇਰਾ ਸਿਰਸਾ ਮੁਖੀ ਨਾਲ ਜੁੜੇ ਹੋਏ ਵਿਵਾਦ ਕਿਸ ਕਦਰ ਸਾਹਮਣੇ ਆ ਰਹੇ ਨੇ। ਹਰ ਰੋਜ਼ ਅਸੀਂ ਵੀ ਖਬਰਾਂ ਸਾਂਝੀਆਂ ਕਰਦੇ ਹਾਂ, ਪਰ ਕਈ ਲੋਕਾਂ ਦੀ ਇਹ ਵੀ ਸੋਚ ਹੈ ਕਿ ਕੁਝ ਨਵਾਂ ਨਹੀਂ ਇਹਨਾਂ ਖਬਰਾਂ ਦੇ ਵਿੱਚ ਆ ਰਿਹਾ। ਅਸੀਂ ਉਹ ਨਵਾਂ ਪੈਦਾ ਕਰਨ ਦੇ ਲਈ ਤਾਂ ਨਹੀਂ, ਪਰ ਇਹ ਗੱਲ ਜ਼ਰੂਰ ਹੈ ਕਿ ਜੋ ਕੁਝ ਹੁੰਦਾ ਵਾਪਰਦਾ ਉਹ ਤੁਹਾਡੇ ਨਾਲ ਸਾਂਝਾ ਕਰਨਾ ਸਾਡਾ ਫਰਜ਼ ਵੀ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਜਿਨ੍ਹਾਂ ਦੇ ਉੱਤੇ 25 ਅਗਸਤ ਨੂੰ ਪੰਚਕੂਲਾ ਦੇ ਵਿੱਚ ਜਦੋਂ ਦੋਸ਼ੀ ਕਰਾਰ ਦਿੱਤਾ ਗਿਆ ਡੇਰਾ ਸਿਰਸਾ ਮੁਖੀ ਨੂੰ, ਉਸ ਤੋਂ ਬਾਅਦ ਪ੍ਰੇਮੀਆਂ ਦੇ ਵੱਲੋਂ ਵੱਖ ਵੱਖ ਹਿੱਸਿਆਂ ਦੇ ਵਿੱਚ ਭੰਨ ਤੋੜ ਕੀਤੀ ਗਈ ਹੈ। ਕਈ ਥਾਵਾਂ ਦੇ ਉੱਤੇ ਅੱਗਾਂ ਵੀ ਲਾਈਆਂ ਗਈਆਂ ਨੇ। ਜਾਣਕਾਰੀ ਇਹ ਮਿਲੀ ਆ ਕਿ 250 ਦੇ ਕਰੀਬ ਇਸ ਵਕਤ ਡੇਰਾ ਪ੍ਰੇਮੀ ਪੰਜਾਬ ਦੀਆਂ ਵੱਖ ਵੱਖ ਜੇਲ੍ਹਾਂ ਦੇ ਵਿੱਚ ਬੰਦ ਹੈ। ਉਹਨਾਂ ਨੂੰ ਕਦੋਂ ਜ਼ਮਾਨਤ ਮਿਲੇਗੀ, ਕਦੋਂ ਉਹ ਬਾਹਰ ਆਉਣਗੇ, ਇਹ ਇੱਕ ਵੱਖਰਾ ਪ੍ਰਸੰਗ ਹੈ, ਇਹ ਇੱਕ ਵੱਖਰੀ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ। ਪਰ ਵੱਡੀ ਗਿਣਤੀ ਦੇ ਵਿੱਚ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਡੇਰਾ ਪ੍ਰੇਮੀ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਨਾਲ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ, ਕਾਂਗਰਸ ਦੇ ਵੱਲੋਂ ਸਾਡੀ ਮਦਦ ਘੱਟ ਕੀਤੀ ਜਾ ਰਹੀ ਆ, ਭਾਜਪਾ ਸਾਡੀ ਦੋਖੀ ਬਣ ਗਈ ਆ, ਹਾਲਾਂਕਿ ਅਸੀਂ ਉਹਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾਉਂਦੇ ਰਹੇ ਹਾਂ। ਅਤੇ ਇੱਕ ਜਾਣਕਾਰੀ ਅੱਜ ਹੋਰ ਵੀ ਮਿਲੀ ਹੈ ਕਿ ਸਿਰਸੇ ਦੇ ਵਿੱਚ ਹੁਣ ਜਦੋਂ ਕਰਫਿਊ ਹਟਾ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਡੇਰੇ ਦੇ ਵਿੱਚ ਪ੍ਰੇਮੀ ਮੁੜ ਇਕੱਠੇ ਹੋਏ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਉਹਨਾਂ ਦੇ ਵੱਲੋਂ ਸ਼ਾਹ ਸਤਨਾਮ ਧਾਮ ਦੇ ਉੱਤੇ ਮੱਥਾ ਵੀ ਟੇਕਿਆ ਗਿਆ ਅਤੇ ਇਹ ਗੱਲ ਕਹੀ ਗਈ ਹੈ ਕਿ ਹੌਲੀ ਹੌਲੀ ਜਦੋਂ ਹੁਣ ਹਾਲਾਤ ਪਹਿਲਾਂ ਵਾਂਗ ਹੋ ਜਾਣਗੇ, ਸਧਾਰਨ ਹੋਣਗੇ, ਨੋਰਮਲ ਹੋਣਗੇ, ਤਾਂ ਵੱਡੀ ਗਿਣਤੀ ਦੇ ਵਿੱਚ ਪ੍ਰੇਮੀ ਫਿਰ ਇੱਥੇ ਇਕੱਠੇ ਹੋਣ ਲੱਗਣਗੇ। ਪਰ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਪ੍ਰੇਮੀ ਬੈਠੇ ਨੇ, ਉਹਨਾਂ ਦੇ ਵੱਲੋਂ ਜੇਲ੍ਹਾਂ ਦੇ ਵਿੱਚ ਹੀ ਨਾਮ ਚਰਚਾ ਸ਼ੁਰੂ ਕਰ ਦਿੱਤੀ ਗਈ ਹੈ, ਯਾਨੀ ਕਿ ਉਹਨਾਂ ਨੇ ਆਪਣੀ ਸਤਸੰਗ ਉੱਥੇ ਹੀ ਲਾਉਣੀ ਸ਼ੁਰੂ ਕਰਤੀ ਹੈ। ਜੇਲ੍ਹ ਦੇ ਵਿੱਚੋਂ ਕਦੋਂ ਬਾਹਰ ਆਉਣਗੇ ਇਹ ਉਹ ਵੀ ਨਹੀਂ ਜਾਣਦੇ, ਪਰਿਵਾਰਕ ਮੈਂਬਰ ਵੀ ਨਹੀਂ ਜਾਣਦੇ। ਬਾਹਰ ਜਿਹੜੇ ਪੰਜਾਬ ਦੇ ਵਿੱਚ ਡੇਰੇ ਨੇ ਉਹਨਾਂ ਦੇ ਵਿੱਚ ਰੌਣਕਾਂ ਹੁਣ ਦਿਖਾਈ ਪਹਿਲਾਂ ਵਾਂਗ ਨਹੀਂ ਦਿੰਦੀਆਂ, ਪਰ ਜਾਣਕਾਰੀ ਇਹ ਜ਼ਰੂਰ ਮਿਲੀ ਹੈ ਕਿ ਜੇਲ੍ਹਾਂ ਦੇ ਵਿੱਚ ਸਤਸੰਗ ਦਾ ਕੰਮ ਜ਼ਰੂਰ ਚੱਲਦਾ ਅਤੇ ਜੇਲ੍ਹ ਦੇ ਅਧਿਕਾਰੀਆਂ ਨੂੰ ਵੀ ਇਹਦੇ ਉੱਤੇ ਕੋਈ ਇਤਰਾਜ਼ ਨਹੀਂ ਹੈ। ਅਤੇ ਜਿਹੜੀ ਰਿਪੋਰਟ ਪ੍ਰਾਪਤ ਹੋਈ ਹੈ ਉਹਦਾ ਵੇਰਵਾ ਇਸ ਤਰੀਕੇ ਨਾਲ ਕਿ ਡੇਰਾ ਪ੍ਰੇਮੀ ਹੁਣ ਜੇਲ੍ਹਾਂ ਦੇ ਵਿੱਚ ਨਾਮ ਚਰਚਾ ਕਰਨ ਲੱਗੇ ਨੇ, ਜਦੋਂ ਕਿ ਨਾਮ ਚਰਚਾ ਘਰਾਂ ਵਿੱਚ ਸਤਸੰਗ ਪ੍ਰੋਗਰਾਮ ਬੰਦ ਹੋ ਗਏ ਨੇ। ਡੇਰਾ ਸਿਰਸਾ ਦੇ ਪੈਰੋਕਾਰਾਂ ਵੱਲੋਂ ਹਰ ਐਤਵਾਰ ਨੂੰ ਆਪੋ ਆਪਣੇ ਬਲਾਕ ਦੇ ਨਾਮ ਚਰਚਾ ਘਰਾਂ ਵਿੱਚ ਸਤਸੰਗ ਕੀਤਾ ਜਾਂਦਾ ਰਿਹਾ, ਪਰ ਡੇਰਾ ਮੁਖੀ ਨੂੰ ਸਜ਼ਾ ਹੋਣ ਮਗਰੋਂ ਬਣੇ ਮਾਹੌਲ ਨੇ ਡੇਰਾ ਪ੍ਰੇਮੀਆਂ ਦੇ ਰੰਗ ਵਿੱਚ ਭੰਗ ਪਾ ਦਿੱਤਾ। ਭਾਵੇਂ ਹੁਣ ਬਾਹਰਲੇ ਨਾਮ ਚਰਚਾ ਘਰਾਂ ਵਿੱਚ ਐਤਵਾਰੀ ਨਾਮ ਚਰਚਾ ਉੱਤੇ ਡੇਰਾ ਪ੍ਰੇਮੀ ਜੁੜਨੇ ਬੰਦ ਹੋ ਗਏ ਨੇ, ਪਰ ਜੇਲ੍ਹਾਂ ਵਿੱਚ ਡੇਰਾ ਪ੍ਰੇਮੀ ਹਰ ਐਤਵਾਰ ਨੂੰ ਨਾਮ ਚਰਚਾ ਕਰਦੇ ਨੇ। ਜੇਲ੍ਹ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਕੋਈ ਇਤਰਾਜ਼ ਨਹੀਂ। ਡੇਰਾ ਪ੍ਰੇਮੀਆਂ ਨਾਲ ਮੁਲਾਕਾਤ ਕਰਨ ਵਾਲੇ ਲੋਕਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ। ਪੰਜਾਬ ਦੀਆਂ ਜੇਲ੍ਹਾਂ ਵਿੱਚ ਇਸ ਵੇਲੇ 260 ਦੇ ਕਰੀਬ ਡੇਰਾ ਪ੍ਰੇਮੀ ਬੰਦ ਨੇ, ਜਿਨ੍ਹਾਂ ਉੱਤੇ 25 ਅਗਸਤ ਨੂੰ ਅੱਗਾਂ ਲਾਉਣ ਅਤੇ ਭੰਨ ਤੋੜ ਕਰਨ ਦੇ ਕੇਸ ਦਰਜ ਨੇ। ਕਾਫੀ ਪ੍ਰੇਮੀ ਧਾਰਾ 107, 151 ਤਹਿਤ ਜੇਲ੍ਹਾਂ ਦੇ ਵਿੱਚ ਬੰਦ ਨੇ। ਬਠਿੰਡਾ ਜੇਲ੍ਹ ਦੇ ਵਿੱਚ 55 ਡੇਰਾ ਪ੍ਰੇਮੀ ਨੇ। ਸੂਤਰਾਂ ਦੇ ਮੁਤਾਬਕ ਡੇਰਾ ਪੈਰੋਕਾਰ ਐਤਵਾਰ ਨੂੰ ਬੈਰਕਾਂ ਵਿੱਚ ਇਕੱਠੇ ਹੋ ਕੇ ਸਤਸੰਗ ਕਰਦੇ ਨੇ। ਜੇਲ੍ਹ ਸੁਪਰਡੈਂਟ ਮਨਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੇ ਬੀਤੇ ਦਿਨ ਹੀ ਚਾਰਜ ਸੰਭਾਲਿਆ ਅਤੇ ਇਸ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ। ਮਾਨਸਾ ਦੀ ਜੇਲ੍ਹ ਦੇ ਵਿੱਚ 70 ਡੇਰਾ ਪ੍ਰੇਮੀ ਨੇ। ਇਹ ਡੇਰਾ ਪ੍ਰੇਮੀ ਹਰ ਐਤਵਾਰ ਨੂੰ ਸਤਸੰਗ ਕਰਦੇ ਨੇ। ਵੇਰਵਿਆਂ ਦੇ ਮੁਤਾਬਕ ਮੁਕਤਸਰ ਜੇਲ੍ਹ ਵਿੱਚ 2 ਦਰਜਨ ਦੇ ਕਰੀਬ ਡੇਰਾ ਪ੍ਰੇਮੀ ਨੇ। ਜੇਲ੍ਹ ਸੁਪਰਡੈਂਟ ਸ਼ਿਵਰਾਜ ਸਿੰਘ ਨੇ ਕਿਹਾ ਕਿ ਨਾਮ ਚਰਚਾ ਬਾਰੇ ਕੁਝ ਧਿਆਨ ਵਿੱਚ ਨਹੀਂ ਆਇਆ। ਜੇ ਕੋਈ ਨਿਯਮਾਂ ਦੇ ਵਿੱਚ ਰਹਿ ਕੇ ਸਤਸੰਗ ਕਰਦਾ ਹੈ ਤਾਂ ਉਹਦੇ ਉੱਤੇ ਕੋਈ ਰੋਕ ਟੋਕ ਨਹੀਂ। ਸੰਗਰੂਰ ਦੀ ਜੇਲ੍ਹ ਦੇ ਵਿੱਚ 75 ਡੇਰਾ ਪ੍ਰੇਮੀ ਬੰਦ ਨੇ। ਇਹ ਡੇਰਾ ਸਿਰਸਾ ਦੇ ਨਾਮ ਦਾ ਜਾਪ ਕਰਦੇ ਨੇ। ਇਸ ਤਰ੍ਹਾਂ ਪਟਿਆਲਾ, ਫਾਜ਼ਿਲਕਾ ਅਤੇ ਬਰਨਾਲਾ ਦੀਆਂ ਜੇਲ੍ਹਾਂ ਦੇ ਵਿੱਚ ਵੀ ਡੇਰਾ ਪ੍ਰੇਮੀ ਬੰਦ ਹਨ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ ਅਸੀਂ ਇਹ ਗੱਲ ਕਹਾਂਗੇ, ਜੇਲ੍ਹ ਦੇ ਵਿੱਚ ਬੈਠ ਕੇ ਕੋਈ ਨਿਯਮਾਂ ਦੇ ਮੁਤਾਬਕ, ਅਨੁਸ਼ਾਸਨ ਮੁਤਾਬਕ, ਕਾਨੂੰਨ ਦੇ ਮੁਤਾਬਕ ਕੰਮ ਕਰਦਾ ਤਾਂ ਇਹ ਦੇਖਣਾ ਸਭ ਤੋਂ ਪਹਿਲਾਂ ਕੰਮ ਜੇਲ੍ਹ ਦੇ ਅਧਿਕਾਰੀਆਂ ਦਾ ਹੀ ਆ, ਇਹ ਸਾਡਾ ਕੰਮ ਨਹੀਂ ਆ। ਨਾ ਉਹਨਾਂ ਦੀ ਇਸ ਕੰਮ ਦੇ ਵਿੱਚ ਕੋਈ ਦਖਲ ਦੇਣਾ ਚਾਹੀਦਾ। ਪਰ ਮੈਂ ਇੱਕ ਗੱਲ ਜ਼ਰੂਰ ਸੋਚਦਾ ਦੋਸਤੋ ਕਿ ਜਿਹੜੇ ਇਹ ਡੇਰਾ ਪ੍ਰੇਮੀ ਨੇ, ਇਹਨਾਂ ਦੇ ਉੱਤੇ ਪਰਚੇ ਦਰਜ ਹੋਏ ਨੇ ਅੱਗਾਂ ਲਾਉਣ ਦੇ ਅਤੇ ਭੰਨ ਤੋੜ ਕਰਨ ਦੇ। ਅਤੇ ਫਿਰ ਮੈਂ ਇਹ ਵੀ ਸੋਚਦਾ ਕਿ ਇੱਕ ਪਾਸੇ ਇਹ ਡੇਰਾ ਪ੍ਰੇਮੀ ਕਹਿੰਦੇ ਹੁੰਦੇ ਸਨ ਕਿ ਸਾਨੂੰ ਤਾਂ ਸਾਡੇ ਪਿਤਾ ਜੀ ਨੇ ਸ਼ਾਂਤੀ ਦੇ ਪੁੰਜ ਬਣਨ ਵਾਸਤੇ ਸੁਨੇਹਾ ਦਿੱਤਾ, ਸਾਨੂੰ ਤਾਂ ਇਹ ਗੱਲ ਕਹੀ ਆ ਕਿ ਤੁਸੀਂ ਕਦੇ ਤਲਖੀ ਦੇ ਵਿੱਚ ਨਹੀਂ ਆਉਣਾ, ਸਾਨੂੰ ਤਾਂ ਮੁਹੱਬਤ ਦਾ ਪਾਠ ਪੜਾਇਆ, ਸਾਨੂੰ ਤਾਂ ਇਹ ਗੱਲ ਕਹੀ ਆ ਕਿ ਤੁਸੀਂ ਦੂਜਿਆਂ ਦੀ ਮਦਦ ਕਰਨੀ ਹੈ, ਸਾਨੂੰ ਕਦੇ ਵੀ ਉਹਨਾਂ ਨੇ ਹਿੰਸਾ ਦੀ ਗੱਲ ਨਹੀਂ ਕਹੀ। ਪਰ ਇਹ ਹੁਣ ਉਹਨਾਂ ਹੀ ਕੇਸਾਂ ਦੇ ਵਿੱਚ ਅੰਦਰ ਨੇ, ਯਾਨੀ ਕਿ ਭੰਨ ਤੋੜ ਕਰਨ ਦੇ, ਹਿੰਸਕ ਘਟਨਾਵਾਂ ਨੂੰ ਅੰਜਾਮ ਦੇਣ ਦੇ। ਅਤੇ ਜੇਲ੍ਹ ਦੇ ਵਿੱਚ ਬੈਠ ਕੇ ਵੀ ਜੇਕਰ ਇਹ ਸਤਸੰਗ ਕਰਦੇ ਨੇ, ਨਾਮ ਚਰਚਾ ਕਰਦੇ ਨੇ,
ਤਾਂ ਇਹਦੇ ਉੱਤੇ ਟਿੱਪਣੀ ਤਾਂ ਨਹੀਂ ਕਰਨੀ ਬਣਦੀ, ਪਰ ਇੰਨੇ ਕੁ ਵਲਵਲੇ ਮੇਰੇ ਮਨ ਦੇ ਵਿੱਚ ਜ਼ਰੂਰ ਉੱਠਦੇ ਨੇ ਕਿ ਫਿਰ ਜੇਲ੍ਹ ਦੇ ਵਿੱਚ ਵੀ ਸਤਸੰਗ ਕਰਕੇ ਕਿਤੇ ਇਹ ਤਾਂ ਨਹੀਂ ਸੋਚਦੇ ਕਿ ਪਿਤਾ ਜੀ ਸਾਨੂੰ ਸ਼ਕਤੀ ਬਖਸ਼ੋ, ਅੱਗੇ ਤੋਂ ਅਸੀਂ ਹੋਰ ਵੀ ਅੱਗਾਂ ਲੱਗੇ, ਅੱਗੇ ਤੋਂ ਅਸੀਂ ਹੋਰ ਵੀ ਭੰਨ ਤੋੜ ਕਰੀਏ। ਸੋ ਇਸ ਵਕਤ ਦੋਸਤੋ ਇਹ ਸੋਚਣਾ ਵਿਚਾਰਨਾ ਬਣਦਾ ਹੈ ਕਿ ਕੀ ਡੇਰਾ ਸਿਰਸਾ ਮੁੜ ਤੋਂ ਪੈਰਾਂ ਸਿਰ ਖੜ੍ਹਾ ਹੋਏਗਾ, ਕੀ ਰਾਜਨੀਤਿਕ ਲੋਕਾਂ ਦੇ ਵੱਲੋਂ ਆਪਣਾ ਵੋਟਾਂ ਦਾ ਕੰਮ ਮਸਲਾ ਲਗਾਤਾਰ ਰਿੜਦਾ ਰੱਖਣ ਦੇ ਲਈ ਇਸ ਡੇਰੇ ਨੂੰ ਫਿਰ ਪਹਿਲਾਂ ਵਾਲੇ ਰੂਪ ਦੇ ਵਿੱਚ ਲਿਆਉਣ ਦੇ ਲਈ ਕੋਈ ਇਹੋ ਜਿਹਾ ਤਾਣ ਲਾਇਆ ਜਾਵੇਗਾ ਜਾਂ ਨਹੀਂ, ਜਿਹੜਾ ਕਿ ਇਖਲਾਕ ਤੋਂ ਪਰੇ ਹੋਵੇ, ਜਿਹੜਾ ਕਿ ਨਿਯਮਾਂ ਤੋਂ ਪਰੇ ਹੋਵੇ, ਜਿਹੜਾ ਕਿ ਸਿਧਾਂਤਕ ਤੌਰ ਦੇ ਉੱਤੇ ਮੇਲ ਨਾ ਖਾਂਦਾ ਹੋਵੇ, ਪਰ ਸਵਾਰਥੀ ਤੌਰ ਦੇ ਉੱਤੇ ਜ਼ਰੂਰ ਉਹਨਾਂ ਦੇ ਦਿਲੋ ਦਿਮਾਗ ਦੇ ਵਿੱਚ ਹੋਵੇ। ਸੋ ਇਸ ਵਕਤ ਲੋਕਾਂ ਦੇ ਦਿਲੋ ਦਿਮਾਗ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਨੇ, ਆਮ ਪੱਤਰਕਾਰਾਂ ਦੇ ਮਨਾਂ ਦੇ ਵਿੱਚ ਵੀ ਗੱਲਾਂ ਨੇ, ਅਤੇ ਜਿਹੜੇ ਦੂਰ ਦੁਰਾਡੇ ਦੇਸ਼ਾਂ ਦੇ ਵਿੱਚ ਬੈਠੇ ਲੋਕ ਨੇ ਉਹ ਵੀ ਸੋਚਦੇ ਨੇ ਕਿ ਡੇਰਾ ਪ੍ਰੇਮੀਆਂ ਦਾ ਭਵਿੱਖ ਕੀ ਹੋਏਗਾ, ਕੀ ਉਹ ਸਿੱਖੀ ਦੇ ਵੱਲ ਵੱਡੀ ਗਿਣਤੀ ਦੇ ਵਿੱਚ ਮੁੜਨਗੇ, ਜਾਂ ਉਹ ਆਪਣੇ ਪਿਤਾ ਜੀ ਦੇ ਪਿੱਛੇ ਅੱਜ ਵੀ ਉਹੀ ਸੋਚ ਰੱਖਣਗੇ ਜਿਹੜੀ ਉਹ ਪਹਿਲਾਂ ਸੋਚ ਰੱਖਦੇ ਸਨ। ਕਿਉਂਕਿ ਇਹ ਵੀ ਖਬਰਾਂ ਆ ਰਹੀਆਂ ਨੇ, ਮੈਂ ਆਪ ਵੀ ਪੜ੍ਹੀਆਂ ਕੁਝ ਕੁ ਪੋਸਟਾਂ ਫੇਸਬੁੱਕ ਦੇ ਉੱਤੇ, ਕਈ ਡੇਰਾ ਪ੍ਰੇਮੀ ਲਿਖਦੇ ਨੇ ਕਿ ਸਾਡੇ ਪਿਤਾ ਜੀ ਦੇ ਨਾਲ ਧੱਕੇਸ਼ਾਹੀ ਹੋਈ ਹੈ। ਉਹ ਇਹ ਨਹੀਂ ਸੋਚਦੇ ਕਿ ਪਿਤਾ ਜੀ ਦੇ ਵੱਲੋਂ ਸਾਧਵੀਆਂ ਨਾਲ ਕਿਹੋ ਜਿਹੀ ਧੱਕੇਸ਼ਾਹੀ ਕੀਤੀ ਗਈ ਹੈ, ਕਤਲੋ ਗਾਰਦ ਦਾ ਸਿਲਸਿਲਾ ਕਿਵੇਂ ਚੱਲਦਾ ਰਿਹਾ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਉਹਨਾਂ ਦੀ ਨਜ਼ਰ ਦੇ ਵਿੱਚ ਪਿਤਾ ਜੀ ਪਹਿਲਾਂ ਵੀ ਪਿਤਾ ਸੀ ਅਤੇ ਅੱਜ ਵੀ ਪਿਤਾ, ਉਹ ਆਪਣੇ ਪਿਤਾ ਨੂੰ ਮਾੜਾ ਕਹਿ ਕੇ ਰਾਜ਼ੀ ਨਹੀਂ। ਖਬਰਾਂ ਦੇ ਉੱਤੇ ਵਿਚਾਰ ਚਰਚਾ ਦੋਸਤੋ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ, ਪਰ ਪਹਿਲਾਂ ਲੈਂਦੇ ਛੋਟੀ ਜਿਹੀ ਬ੍ਰੇਕ। If you like this video, please subscribe to the channel, like and share this video. ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ, ਕੁਝ ਹੋਰ ਖਬਰਾਂ ਦੇ ਉੱਤੇ ਟਿੱਪਣੀਆਂ ਕਰਦੇ ਹਾਂ। ਮਹਿੰਗਾਈ ਨੇ ਭਾਰਤ ਦੇ ਲੋਕਾਂ ਨੂੰ ਇਹੋ ਜਿਹਾ ਕੱਦੂਕਸ਼ ਕੀਤਾ ਹੋਇਆ ਕਿ ਆਮ ਸਧਾਰਨ ਬੰਦਾ ਹੁਣ ਇਹ ਵੀ ਨਹੀਂ ਸੋਚ ਸਕਦਾ ਕਿ ਮੈਂ ਆਥਣ ਵੇਲੇ ਘਰ ਜਾਂਦਿਆਂ ਡਿਊਟੀ ਤੋਂ ਫਾਰਗ ਹੋਣ ਦੇ ਮੌਕੇ ਦਿਹਾੜੀ ਲਾਉਣ ਤੋਂ ਬਾਅਦ ਟਮਾਟਰ ਅੱਧਾ ਕਿਲੋ ਵੀ ਆਪਣੇ ਘਰ ਦੇ ਵਿੱਚ ਲੈ ਜਾਵਾਂ। ਫਲ ਲਿਆਉਣੇ ਤਾਂ ਦੂਰ ਦੀ ਗੱਲ ਹੈ, ਮੈਂ ਅਕਸਰ ਸੋਚਦਾ ਹੁੰਦਾ ਕਿ ਜਿਹੜੇ ਅਮੀਰ ਲੋਕ ਹੈ ਉਹਨਾਂ ਨੂੰ ਫਿਕਰ ਇਸ ਗੱਲ ਦਾ ਹੁੰਦਾ ਹੈ, ਜਾਂ ਉਹ ਫਿਕਰ ਨਹੀਂ ਵੀ ਕਰਦੇ ਕਿਉਂਕਿ ਪੈਸਾ ਬਹੁਤ ਹੁੰਦਾ ਕਿ ਅਸੀਂ ਐਪਲ ਦਾ ਨਵਾਂ ਫੋਨ ਕਦੋਂ ਲੈਣਾ, ਜਿਹੜਾ ਨਵਾਂ ਮਾਡਲ ਆਇਆ ਉਹ ਅਸੀਂ ਐਪਲ ਦਾ ਕਦੋਂ ਲੈਣਾ। ਅਤੇ ਗਰੀਬ ਬੰਦੇ ਦੀ ਸੋਚ ਇਹ ਹੁੰਦੀ ਹੈ ਕਿ ਮੈਂ ਦਿਵਾਲੀ ਦੇ ਮੌਕੇ, ਦੁਸਹਿਰੇ ਦੇ ਮੌਕੇ, ਲੋਹੜੀ ਦੇ ਮੌਕੇ ਆਪਣੇ ਨਿਆਣਿਆਂ ਦੇ ਲਈ ਕਿਲੋ ਦੋ ਕਿਲੋ ਐਪਲ ਕਿਵੇਂ ਲੈਣੇ ਆ। ਯਾਨੀ ਕਿ ਉਹ ਵਿਚਾਰਾ 100 ਰੁਪਈਏ ਕਿਲੋ ਸੇਬ ਦੇ ਲਈ ਤਰਸਦਾ, ਅਤੇ ਜਿਹੜੇ ਅਮੀਰ ਲੋਕ ਨੇ ਉਹ ਸੇਬ ਦੀ ਫੋਟੋ ਵਾਲਾ ਮੋਬਾਈਲ ਖਰੀਦਣ ਲੱਗੇ ਮਿੰਟ ਲਾਉਂਦੇ ਨੇ। ਇਹ ਸਾਡੇ ਸਮਾਜ ਦੇ ਵਿੱਚ ਆਰਥਿਕ ਪਾੜੇ ਦੀ ਸਭ ਤੋਂ ਵੱਡੀ ਉਦਾਹਰਨ ਹੈ। ਪਰ ਮਹਿੰਗਾਈ ਇੰਨੀ ਜ਼ਿਆਦਾ ਹੋ ਚੁੱਕੀ ਹੈ ਦੋਸਤੋ ਸਾਡੇ ਦੇਸ਼ ਦੇ ਵਿੱਚ ਕਿ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਨੂੰ ਲਗਾਤਾਰ ਅੱਗ ਲੱਗੀ ਜਾਂਦੀ ਹੈ। ਨਾ ਰਸੋਈ ਦੇ ਵਿੱਚ ਕੁਝ ਆ ਸਕਦਾ ਹੈ, ਨਾ ਹੀ ਮੈਨੂੰ ਜਾਪਦਾ ਕਿ ਬਾਜ਼ਾਰਾਂ ਦੇ ਵਿੱਚ ਛੇਤੀ ਕਿਤੇ ਰੌਣਕ ਪਰਤਣ ਵਾਲੀ ਹੈ, ਕਿਉਂਕਿ GST ਲੱਗਣ ਤੋਂ ਬਾਅਦ ਚੀਜ਼ਾਂ ਦੀਆਂ ਕੀਮਤਾਂ ਬੜੀਆਂ ਵੱਧ ਗਈਆਂ, ਨੋਟਬੰਦੀ ਨੇ ਲੋਕਾਂ ਨੂੰ ਚੰਬ ਦਿੱਤਾ। ਅਤੇ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਇਸ ਕਰਕੇ ਸਭ ਤੋਂ ਵੱਧ ਹੋ ਰਿਹਾ ਕਿਉਂਕਿ ਸਰਕਾਰ ਦੇ ਵੱਲੋਂ ਤੇਲ ਕੰਪਨੀਆਂ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ। ਜਿੰਨਾ ਮਰਜ਼ੀ ਤੇਲ ਦਾ ਰੇਟ ਵਧਾਓ, ਜਿੰਨਾ ਮਰਜ਼ੀ ਘਟਾਓ, ਅੱਜ ਰੇਟ ਹੋਰ ਹੁੰਦਾ, ਕੱਲ੍ਹ ਨੂੰ ਹੋਰ ਹੁੰਦਾ। ਜਦੋਂ ਪਹਿਲਾਂ ਖਬਰਾਂ ਆਉਂਦੀਆਂ ਸਨ ਭਾਵੇਂ 15 ਦਿਨ ਬਾਅਦ ਜਾਂ ਮਹੀਨੇ ਬਾਅਦ ਤੇਲ ਦੀ ਕੀਮਤ 'ਚ ਵਾਧਾ ਹੁੰਦਾ ਸੀ, ਤਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਸੀ ਕਿ 1 ਰੁਪਈਆ ਇੰਨੇ ਪੈਸੇ ਵੱਧ ਗਿਆ ਰੇਟ, 2 ਰੁਪਈਏ ਇੰਨੇ ਪੈਸੇ ਘੱਟ ਗਿਆ ਰੇਟ। ਪਰ ਹੁਣ ਹਰ ਰੋਜ਼ ਕਦੇ 50 ਪੈਸੇ, ਕਦੇ 1 ਰੁਪਈਆ, ਕਦੇ 30 ਪੈਸੇ ਤੇਲ ਦਾ ਰੇਟ ਵਧੀ ਜਾਂਦਾ ਹੈ ਅਤੇ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਈ ਜਾਂਦਾ ਹੈ। ਅਤੇ ਰਿਪੋਰਟ ਦਾ ਵੇਰਵਾ ਇਸ ਤਰੀਕੇ ਨਾਲ ਕਿ ਕੇਂਦਰ ਦੀ ਮੋਦੀ ਸਰਕਾਰ ਦੀ ਰੋਜ਼ਾਨਾ ਰੇਟ ਬਦਲਣ ਦੀ ਨੀਤੀ ਦੇ ਲਗਭਗ 2.5 ਮਹੀਨੇ ਵਿੱਚ ਹੀ ਪੈਟਰੋਲ ਡੀਜ਼ਲ ਨੂੰ ਜਿਵੇਂ ਅੱਗ ਹੀ ਲੱਗ ਗਈ ਹੈ। ਕੇਂਦਰ ਸਰਕਾਰ ਨੇ ਇਸੇ ਸਾਲ 16 ਜੂਨ ਨੂੰ ਨਵੀਂ ਨੀਤੀ ਲਾਗੂ ਕਰਕੇ ਪੈਟਰੋਲ ਡੀਜ਼ਲ ਉੱਤੇ ਸਰਕਾਰੀ ਕੰਟਰੋਲ ਹਟਾ ਕੇ ਰੇਟ ਫਿਕਸ ਕਰਨ ਦਾ ਅਧਿਕਾਰ ਕੰਪਨੀਆਂ ਨੂੰ ਦੇ ਦਿੱਤਾ ਸੀ, ਜਿਸ ਪਿੱਛੋਂ ਪੈਟਰੋਲ ਡੀਜ਼ਲ ਨੂੰ ਤਾਂ ਜਿਵੇਂ ਅੱਗ ਹੀ ਲੱਗ ਗਈ ਅਤੇ ਇਸ ਦੇ ਰੇਟ ਰੋਜ਼ਾਨਾ ਲਗਾਤਾਰ ਵੱਧਦੇ ਜਾ ਰਹੇ ਨੇ। ਕੇਂਦਰ ਸਰਕਾਰ ਨੂੰ ਨਵੀਂ ਵਿਵਸਥਾ ਨਾਲ ਖਪਤਕਾਰਾਂ ਨੂੰ ਕੋਈ ਰਾਹਤ ਨਹੀਂ ਮਿਲੀ, ਉਲਟਾ ਉਹਨਾਂ ਦੀਆਂ ਜੇਬਾਂ ਦੇ ਉੱਤੇ ਜ਼ਿਆਦਾ ਬੋਝ ਵੱਧ ਜਾਣ ਕਰਕੇ ਭਾਰੀ ਮਾਯੂਸ
ਕੁਰਸੀ ਪਾਈ ਜਾ ਰਹੀ ਹੈ। ਨਾਲ ਹੀ ਮਹਿੰਗਾਈ ਦੇ ਵਿੱਚ ਵੀ ਵਾਧਾ ਹੋਣ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਵਧੀਆਂ ਨੇ। 1 ਜੁਲਾਈ 2017 ਨੂੰ ਜਿਹੜਾ ਪੈਟਰੋਲ 67 ਰੁਪਏ 97 ਪੈਸੇ ਲੀਟਰ ਸੀ, 12 ਸਤੰਬਰ ਨੂੰ 75 ਰੁਪਏ 38 ਪੈਸੇ ਲੀਟਰ ਤੱਕ ਪਹੁੰਚ ਗਿਆ। ਇਸੇ ਤਰ੍ਹਾਂ 1 ਜੁਲਾਈ ਨੂੰ ਡੀਜ਼ਲ ਦਾ ਭਾਅ ਜਿਹੜਾ 53 ਰੁਪਏ 57 ਪੈਸੇ ਲੀਟਰ ਸੀ, 12 ਸਤੰਬਰ ਨੂੰ ਵੱਧ ਕੇ 58 ਰੁਪਏ 78 ਪੈਸੇ ਪ੍ਰਤੀ ਲੀਟਰ ਤੱਕ ਜਾ ਪਹੁੰਚਿਆ। ਭਾਵ 1 ਜੁਲਾਈ ਤੋਂ ਹੁਣ ਤੱਕ 2.5 ਮਹੀਨਿਆਂ ਦੇ ਸਮੇਂ ਦੇ ਵਿੱਚ ਪੈਟਰੋਲ ਦੀਆਂ ਕੀਮਤਾਂ 7 ਰੁਪਏ 41 ਪੈਸੇ ਲੀਟਰ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ 5 ਰੁਪਏ 21 ਪੈਸੇ ਪ੍ਰਤੀ ਲੀਟਰ ਵਾਧਾ ਹੋਇਆ। 16 ਜੂਨ ਨੂੰ ਕੰਪਨੀਆਂ ਦੇ ਹੱਥਾਂ ਵਿੱਚ ਅਧਿਕਾਰ ਆਉਣ ਤੋਂ ਬਾਅਦ ਪਹਿਲੇ 15 ਦਿਨਾਂ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਰੇਟ ਘਟਾਏ ਗਏ ਸਨ, ਜਿਸ ਨਾਲ ਖਪਤਕਾਰਾਂ ਨੂੰ ਇੱਕ ਵਾਰ ਲੱਗਾ ਕਿ ਮੋਦੀ ਸਰਕਾਰ ਦੇ ਫੈਸਲੇ ਨਾਲ ਲੋਕਾਂ ਨੂੰ ਫਾਇਦਾ ਮਿਲੇਗਾ। ਪਰ 15 ਦਿਨਾਂ ਦੇ ਵਿੱਚ ਹੀ ਇਹ ਖੁਸ਼ੀ ਰਫੂ ਚੱਕਰ ਹੋ ਗਈ ਅਤੇ ਲੋਕਾਂ ਨੂੰ ਹੌਲੀ ਹੌਲੀ ਨਿਰਾਸ਼ਾ ਦਾ ਮੂੰਹ ਦੇਖਣਾ ਪਿਆ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ, ਪਹਿਲੀ ਗੱਲ ਤਾਂ ਅਸੀਂ ਇਹ ਕਹਾਂਗੇ, ਦੇਸ਼ ਦੇ ਉੱਤੇ ਅੱਛੇ ਦਿਨ ਆਏ ਹੋਏ ਆ। ਇੰਨੇ ਕੁ ਅੱਛੇ ਦਿਨ ਆਏ ਹੋਏ ਆ ਕਿ ਲੋਕ ਇਹ ਸੋਚਦੇ ਆ ਕਿ ਮੋਦੀ ਸਰਕਾਰ ਨੂੰ ਮੋਦੀ ਸਰਕਾਰ ਕਰਨ ਦਾ ਸਾਨੂੰ ਵਕਤ ਕਦੋਂ ਮਿਲੇਗਾ। 2019 ਦੀਆਂ ਚੋਣਾਂ ਦੇ ਵਿੱਚ ਹਾਲੇ ਲਗਭਗ 20 ਮਹੀਨੇ ਬਾਕੀ ਨੇ ਅਤੇ ਲੋਕ ਜਿਸ ਤਰੀਕੇ ਨਾਲ ਹੁਣੇ ਤਰਾਹ ਤਰਾਹ ਕਰ ਰਹੇ ਨੇ, ਜੇਕਰ ਉਦੋਂ ਤੱਕ ਚਾਲ ਇਹੀ ਰਹੀ ਮਹਿੰਗਾਈ ਦੀ ਵੀ ਅਤੇ ਲੋਕਾਂ ਦੇ ਮਿਜਾਜ਼ ਦੀ ਵੀ, ਤਾਂ ਫਿਰ ਮੋਦੀ ਸਾਹਿਬ ਆ ਜਿਹੜੇ ਉਹ 90-90 ਮਿੰਟ ਦਾ ਭਾਸ਼ਣ ਦਿੰਦੇ ਮਾਈਕ ਦੇ ਮੂਹਰੇ ਖੜ੍ਹ ਕੇ, ਇਹ ਬਹੁਤਾ ਲੰਮਾ ਸਮਾਂ ਚੱਲਣੇ ਨਹੀਂ, ਇਹ 20 ਮਹੀਨਿਆਂ ਤੋਂ ਬਾਅਦ ਬੰਦ ਹੋ ਜਾਣੇ ਆ। ਪਰ ਜੇਕਰ ਉਦੋਂ ਤੱਕ ਲੋਕਾਂ ਨੂੰ ਪਚਲਾਉਣ ਦੇ ਲਈ, ਲੋਕਾਂ ਨੂੰ ਵਰਗਲਾਉਣ ਦੇ ਲਈ ਜਾਂ ਧਰਮ ਦੇ ਨਾਂ ਦੇ ਉੱਤੇ ਲੜਾਉਣ ਦੇ ਲਈ ਕੋਈ ਨਵੀਂ ਤਰਕੀਬ ਲੱਭ ਲਈ ਗਈ, ਤਾਂ ਫਿਰ ਗੱਲ ਵੱਖਰੀ ਹੈ, ਫਿਰ ਦੁਬਾਰਾ ਵੀ ਸਰਕਾਰ ਬਣ ਸਕਦੀ ਹੈ। ਦੁਬਾਰਾ ਸਰਕਾਰ ਇਸ ਕਰਕੇ ਬਣਨ ਦੀ ਕਈ ਵਾਰ ਆਸ ਜਾਪਦੀ ਹੈ ਕਿਉਂਕਿ ਵਿਰੋਧੀ ਧਿਰਾਂ ਦੇ ਵਿੱਚ ਸਾਹ ਸੱਤ ਹੈ ਨਹੀਂ। ਕਾਂਗਰਸ ਦੇ ਪਿੜ ਪੱਲੇ ਕੱਖ ਨਹੀਂ ਜਾਪਦਾ, ਰਾਹੁਲ ਗਾਂਧੀ ਦੀ ਅਗਵਾਈ ਕਬੂਲ ਕਰਕੇ ਜਾਪਦਾ ਨਹੀਂ ਕਿ ਭਾਰਤ ਦੇ ਕਾਂਗਰਸੀ ਲੀਡਰ ਬਹੁਤੇ ਖੁਸ਼ ਹੋਣਗੇ ਅਤੇ ਬਾਕੀ ਪਾਰਟੀਆਂ ਵੀ ਇੱਕ ਮੰਚ ਦੇ ਉੱਤੇ ਖੜੀਆਂ ਨਹੀਂ ਹੋ ਰਹੀਆਂ। ਇਸ ਕਰਕੇ ਭਾਜਪਾ ਚੰਮਦੀਆਂ ਚਲਾ ਰਹੀ ਹੈ ਭਾਰਤ ਦੇ ਅੰਦਰ, ਮਹਿੰਗਾਈ ਵੱਧ ਰਹੀ ਹੈ, ਧਰਮ ਦੇ ਨਾਂ ਦੇ ਉੱਤੇ ਲੜਾਈਆਂ ਹੋ ਰਹੀਆਂ, ਨਫ਼ਰਤ ਦੀਆਂ ਕੰਧਾਂ ਸਿਰਜੀਆਂ ਜਾ ਰਹੀਆਂ, ਭਗਵੇਂ ਕਰਨ ਦੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਅਤੇ ਰਾਮਦੇਵ ਵਰਗੇ ਆਪਣਾ ਤੀਰ ਤੁੱਕਾ ਜਿਵੇਂ ਜਿਵੇਂ ਜਿੱਥੇ ਜਿੱਥੇ ਫਿੱਟ ਬੈਠਦਾ ਉਹ ਚਲਾਈ ਜਾਂਦੇ ਆ ਅਤੇ ਆਪਣਾ ਕਾਰੋਬਾਰ ਵਧਾਈ ਜਾਂਦੇ ਆ। ਪਰ ਆਮ ਲੋਕਾਂ ਦਾ ਕਸੂਰ ਕੀ ਹੈ? ਡੀਜ਼ਲ ਅਤੇ ਪੈਟਰੋਲ ਦੀਆਂ ਜਦੋਂ ਕੀਮਤਾਂ ਵੱਧ ਗਈਆਂ ਨੇ, ਤਾਂ ਇਹਦਾ ਮਤਲਬ ਇਹ ਆ ਕਿ ਮਹਿੰਗਾਈ ਸਿੱਧੇ ਅਸਿੱਧੇ ਤਰੀਕੇ ਨਾਲ ਹਰ ਚੀਜ਼ ਨੂੰ ਪ੍ਰਭਾਵਿਤ ਕਰਦੀ ਹੈ। ਢੋਆ ਢੁਆਈ ਮਹਿੰਗੀ ਹੋ ਜਾਂਦੀ ਆ ਤਾਂ ਖਾਣ ਪੀਣ ਵਾਲੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ, ਉਹ ਮਹਿੰਗੀਆਂ ਹੋਣਗੀਆਂ ਤਾਂ ਗਰੀਬ ਦੀ ਜੇਬ ਦੇ ਉੱਤੇ ਡਾਕਾ ਵੱਜੇਗਾ। ਇਹੀ ਮੋਦੀ ਸਰਕਾਰ ਕਹਿੰਦੀ ਹੁੰਦੀ ਸੀ ਕਿ ਦੇਸ਼ ਦੇ ਵਿੱਚੋਂ ਮਹਿੰਗਾਈ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ। UPA ਦੀ ਸਰਕਾਰ ਨੇ 10 ਵਰ੍ਹਿਆਂ 'ਚ ਕੱਖ ਨਹੀਂ ਕੀਤਾ, ਪਰ ਇਹਨਾਂ ਨੇ ਜੋ ਜੋ ਕੁਝ ਕੀਤਾ ਇਹੋ ਜਿਹੀਆਂ ਖਬਰਾਂ ਸਾਰਾ ਕੁਝ ਦੱਸ ਦਿੰਦੀਆਂ ਨੇ। ਦੋਸਤੋ, ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ 2-4 ਵੀਡੀਓ ਵਾਇਰਲ ਹੋ ਰਹੀਆਂ ਅਤੇ ਬਹੁਤ ਸਾਰੇ ਲੋਕਾਂ ਦੀਆਂ ਪੋਸਟਾਂ ਮੈਂ ਪੜ੍ਹੀਆਂ। ਉਹਦੇ ਵਿੱਚ ਲਿਖਿਆ ਜਾ ਰਿਹਾ ਕਿ ਜਿਹੜੀਆਂ ਅਸੀਂ ਟੋਲ ਪਲਾਜ਼ੇ ਦੇ ਉੱਤੇ ਪਰਚੀਆਂ ਕਟਾਉਂਦੇ ਹਾਂ, ਜਿਹਨੂੰ ਅਸੀਂ ਸਿੰਗਲ ਜਾਂ ਡਬਲ ਕਹਿੰਦੇ ਹਾਂ, ਯਾਨੀ ਕਿ ਆਉਣ ਜਾਣ ਦੀ ਪਰਚੀ ਨੂੰ ਅਸੀਂ ਡਬਲ ਕਹਿੰਦੇ ਹਾਂ ਜੇਕਰ ਅਸੀਂ 24 ਘੰਟਿਆਂ ਦੇ ਵਿੱਚ ਆਉਣ ਜਾਣ ਕਰਨਾ, ਅਤੇ ਜੇਕਰ ਇੱਕ ਪਾਸੇ ਦੀ ਲੈਣੀ ਹੈ ਤਾਂ ਉਹਨੂੰ ਅਸੀਂ ਸਿੰਗਲ ਕਹਿੰਦੇ ਹਾਂ। ਪਰ ਇਹ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਜੇਕਰ ਅਸੀਂ 12 ਘੰਟੇ ਦੇ ਵਿੱਚ ਵਾਪਸ ਆ ਜਾਂਦੇ ਹਾਂ, ਜਾ ਕੇ ਆ ਜਾਂਦੇ ਹਾਂ, ਤਾਂ ਫਿਰ ਸਾਨੂੰ ਪਰਚੀ ਦੋਹਰੀ ਨਹੀਂ ਕਟਾਉਣੀ ਚਾਹੀਦੀ, ਸਾਡਾ ਇੱਕੋ ਪਰਚੀ ਦੇ ਨਾਲ ਸਰ ਸਕਦਾ ਹੈ, ਕਿਉਂਕਿ ਇਹ 12 ਘੰਟੇ ਦੇ ਸਮੇਂ ਦੀ ਜਿਹੜੀ ਮਾਦਾ ਉਹ ਤੈਅ ਹੁੰਦੀ ਹੈ। ਪਰ ਹੁਣ ਪੰਜਾਬ ਦੀ ਲੋਕ ਨਿਰਮਾਣ ਮੰਤਰੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਰਜ਼ੀਆ ਸੁਲਤਾਨਾ ਦੇ ਵੱਲੋਂ, ਕਿ ਇਹ ਜਾਣਕਾਰੀਆਂ ਗਲਤ ਹੈ, ਇਹੋ ਜਿਹੀ ਕੋਈ ਵੀ ਜਿਹੜੀ ਆ ਉਹ ਨਿਯਮ ਦੀ ਗੱਲ ਸਾਡੇ ਸਾਹਮਣੇ ਨਹੀਂ ਆਈ, ਅਤੇ ਜਿਵੇਂ ਪਰਚੀਆਂ ਪਹਿਲਾਂ ਚੱਲਦੀਆਂ ਉਵੇਂ ਹੀ ਚੱਲਦੀਆਂ ਰਹਿਣਗੀਆਂ, ਇਹ ਸਿੰਗਲ ਡਬਲ ਵਾਲਾ ਸਿਲਸਿਲਾ ਜਾਰੀ ਹੀ ਰਹਿਣਾ। ਅਤੇ ਇਸ ਰਿਪੋਰਟ ਦਾ ਵੇਰਵਾ ਸੰਖੇਪ ਦੇ ਵਿੱਚ ਇਸ ਤਰੀਕੇ ਨਾਲ ਆ ਕੇ, ਪੰਜਾਬ ਦੇ ਸਟੇਟ ਹਾਈਵੇਜ਼ ਦੇ ਉੱਤੇ ਸਥਾਪਿਤ ਟੋਲ ਬੂਥਾਂ ਉੱਤੇ ਲੰਘਣ ਵਾਲੇ ਵਾਹਨਾਂ ਦੀ ਕੱਟੀ ਜਾਂਦੀ ਟੋਲ ਪਰਚੀ ਬਾਰੇ ਅਖਬਾਰਾਂ ਅਤੇ ਸੋਸ਼ਲ ਮੀਡੀਆ ਅੰਦਰ ਚੱਲ ਰਹੇ ਵਿਵਾਦਾਂ ਦਾ ਨਿਪਟਾਰਾ ਕਰਦਿਆਂ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਬੀਬੀ ਰਜ਼ੀਆ ਸੁਲਤਾਨਾ ਨੇ ਸਪਸ਼ਟ ਕੀਤਾ ਕਿ ਰਾਜ ਦੇ ਹਰ ਟੋਲ ਪਲਾਜ਼ਾ ਉੱਪਰ ਗੱਡੀਆਂ ਦੀ ਸਿੰਗਲ ਜਾਂ ਡਬਲ ਪਰਚੀ ਦੀ ਮੌਜੂਦਾ ਵਿਵਸਥਾ ਹੀ ਕੇਂਦਰ ਅਤੇ ਸੂਬਾ ਸਰਕਾਰਾਂ ਦੀ ਨਿਰਧਾਰਤ ਟੋਲ ਨੀਤੀ ਮੁਤਾਬਕ ਦਰੁਸਤ ਹੈ। ਉਹਨਾਂ ਨੇ ਕਿਹਾ ਕਿ ਮੀਡੀਆ ਦੇ ਵਿੱਚ 12 ਘੰਟੇ ਦੀ ਟੋਲ ਪਰਚੀ ਦੀਆਂ ਆ ਰਹੀਆਂ ਰਿਪੋਰਟਾਂ ਕਰਕੇ ਲੋਕਾਂ ਦੇ ਵਿੱਚ ਗਲਤ ਫਹਿਮੀ ਪੈਦਾ ਹੋ ਰਹੀ ਹੈ, ਅਤੇ ਜਿਹੜੇ ਲੋਕ ਇਹ ਗਲਤ ਫਹਿਮੀ ਪੈਦਾ ਕਰ ਰਹੇ ਨੇ ਉਹਨਾਂ ਲੋਕਾਂ ਨੂੰ ਇਹ ਸਾਰਾ ਕੁਝ ਨਹੀਂ ਕਰਨਾ ਚਾਹੀਦਾ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ, ਅਸੀਂ ਇਹ ਗੱਲ ਕਹਾਂਗੇ, ਭਾਰਤ ਦੇ ਵਿੱਚ ਸਾਰੀਆਂ ਹੀ ਸਰਕਾਰਾਂ ਸਿਹਰਾ ਲੈਂਦੀਆਂ ਨੇ ਕਿ ਦੇਖੋ ਜੀ ਆਹ ਸੜਕ ਅਸੀਂ ਬਣਾਤੀ, ਉਹ ਸੜਕ ਅਸੀਂ ਬਣਾਤੀ, 4 ਮਾਰਗੀ ਕਰਤੀ, ਅਸੀਂ ਪੁਲ ਬਣਾ ਦਿੱਤਾ। ਪਰ ਜਦੋਂ ਕੋਈ ਸੜਕ ਸੋਹਣੀ ਜੀ ਜਾਪਦੀ ਆ, ਉਹਦੇ ਅੱਗੇ ਇੱਕ ਟੋਲ ਪਲਾਜ਼ਾ ਹੁੰਦਾ ਜਿੱਥੇ ਕਿ ਟੈਕਸ ਲਿਆ ਜਾਂਦਾ,
ਅਤੇ ਉਹਨਾਂ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਵੱਲੋਂ ਮਨ ਮਰਜ਼ੀ ਦੇ ਨਾਲ ਰੇਟ ਵਸੂਲ ਕੀਤੇ ਜਾਂਦੇ ਆ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਇਹੋ ਜਿਹੀਆਂ ਰਿਪੋਰਟਾਂ ਵੀ ਆਈਆਂ, ਜਿਹੜੀਆਂ ਰਿਪੋਰਟਾਂ ਪਿਛਲੇ ਕੁਝ ਕੁ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਕਿ ਭਾਈ ਤੁਸੀਂ ਆਪਣੇ ਪੈਸੇ ਬਚਾਓ, ਅਸਲ ਦੇ ਵਿੱਚ ਇਹ ਕਿਸੇ ਇੱਕ ਦੋ ਬੰਦਿਆਂ ਦੇ ਨਾਲ ਚੰਗਾ ਤਜਰਬਾ ਹੋਇਆ ਹੋਏਗਾ ਜਿਨ੍ਹਾਂ ਨੂੰ 12 ਘੰਟੇ ਤੋਂ ਬਾਅਦ ਲੰਘਣ ਦੀ ਆਗਿਆ ਦੂਜੇ ਪਾਸੇ ਵੀ ਦੇ ਦਿੱਤੀ ਗਈ, ਪਰ ਇਹ ਨਿਯਮਾਂ ਦੇ ਮੁਤਾਬਕ ਦਰੁਸਤ ਨਹੀਂ। ਰਜ਼ੀਆ ਸੁਲਤਾਨਾ ਹੋਰਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਇਹਨੂੰ ਇਸ ਕਰਕੇ ਅਸੀਂ ਸਾਂਝਾ ਕਰਨਾ ਦਰੁਸਤ ਸਮਝਿਆ, ਠੀਕ ਸਮਝਿਆ, ਤਾਂ ਜੋ ਲੋਕ ਕਿਸੇ ਗਲਤ ਜਾਣਕਾਰੀ ਦੇ ਉੱਤੇ ਅਮਲ ਕਰਕੇ ਟੋਲ ਪਲਾਜ਼ੇ ਦੇ ਕਰਮਚਾਰੀਆਂ ਅਧਿਕਾਰੀਆਂ ਦੇ ਨਾਲ ਬਹਿਸਣ ਨਾ ਲੱਗ ਪੈਣ, ਕਿਉਂਕਿ ਜਦੋਂ ਅਸੀਂ ਬਹਿਸਦੇ ਹਾਂ, ਜਦੋਂ ਅਸੀਂ ਲੜਾਈ ਝਗੜਾ ਕਰਦੇ ਹਾਂ, ਸਾਡਾ ਵਕਤ ਵੀ ਜ਼ਾਇਆ ਹੁੰਦਾ ਹੈ, ਅਤੇ ਕਈ ਵਾਰ ਕਿਉਂਕਿ ਇਹ ਤਾਂ ਤੜਵੈਲ ਲੋਕ ਹੈ, ਇਹ ਪੈਸਾਪਤੀ ਲੋਕ ਹੈ, ਇਹ ਕਿਸੇ ਵੀ ਕਿਸਮ ਦਾ ਹਮਲਾ ਕਰਨ ਦਾ, ਸਾਨੂੰ ਜਾਨੋਂ ਮਾਰਨ ਦਾ ਪਰਚਾ ਵੀ ਦਰਜ ਕਰਵਾ ਦਿੰਦੇ ਆ। ਇਸ ਕਰਕੇ ਲੋਕਾਂ ਨੂੰ ਮੁਕੰਮਲ ਜਾਣਕਾਰੀ ਹੋਣੀ ਚਾਹੀਦੀ ਹੈ, ਅਤੇ ਅਧੂਰੀ ਜਾਣਕਾਰੀ ਵੈਸੇ ਵੀ ਸਭ ਤੋਂ ਵੱਡੀ ਮੁਸ਼ਕਲ ਦਾ ਘਰ ਹੁੰਦੀ ਹੈ। ਖਬਰਾਂ ਕੁਝ ਹੋਰ ਵੀ ਸਨ ਦੋਸਤੋ, ਪਰ ਜੋ ਵਕਤ ਦੀ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਸੀਂ ਲਗਾਤਾਰ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।